ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਲਕਮ ਟੂ ਗੁਰਵਿੰਦਰ ਪੀਟੀ ਚੈਨਲ। ਕਾਫੀ ਬੱਚੇ ਮੈਸੇਜ ਕਰਦੇ ਪਏ ਸੀ ਵੀ ਜੋ ਸਾਡੀ ਰਿਕੁਆਇਰਮੈਂਟ ਆ, ਚਾਹੇ 60 ਓਵਰਆਲ ਦੀ ਆ, 60 ਈਚ ਦੀ ਆ, ਚਾਹੇ ਸਾਡੀ 7 ਈਚ ਦੀ ਰਿਕੁਆਇਰਮੈਂਟ ਆ, ਕਿਵੇਂ ਕੰਪਲੀਟ ਕਰ ਸਕਦੇ ਆ, ਕਿਹੜੇ ਪਾਰਟਸ ਸਾਡੇ ਵਾਸਤੇ ਇੰਪੋਰਟੈਂਟ ਤੇ ਕਿੰਨਾ ਪਾਰਟਸ ਨੂੰ ਸਾਨੂੰ ਇਗਨੋਰ ਕਰਨਾ ਚਾਹੀਦਾ ਵਾ, ਅੱਜ ਟੋਟਲੀ ਵੀਡੀਓ ਰਿਕੁਆਇਰਮੈਂਟ ਦੇ ਬੇਸ ਤੇ ਹੋਊਗੀ ਵੀ ਕਿਹੜੇ ਪਾਰਟਸ ਤੇ ਫੋਕਸ ਕਿਹੜੇ ਵੇ ਨਾਲ ਕਰਨਾ ਚਾਹੀਦਾ ਵਾ ਜੋ ਤੁਸੀਂ ਐਗਜ਼ਾਮ ਦੇ ਵਿੱਚ 2024 ਚ ਆਪਣੇ ਡਿਜ਼ਾਇਰ ਸਕੋਰ ਜਿਹੜੇ ਆ ਉਹ ਪ੍ਰਾਪਤ ਕਰ ਸਕਦੇ ਆ। ਸਭ ਤੋਂ ਪਹਿਲਾਂ ਸਟਾਰਟ ਕਰਦੇ 60 ਓਵਰਆਲ ਤੋਂ ਤੇ ਈਚ ਤੋਂ, ਉਸ ਤੋਂ ਬਾਅਦ 7 ਦੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਚੀਜ਼ ਆ, ਜਦੋਂ ਗੱਲ ਕਰਦੇ ਆਪਾਂ 60 ਓਵਰਆਲ ਦੀ ਜਾਂ 60 ਈਚ ਬੈਂਡ ਸਕੋਰ ਦੀ, ਉਦੋਂ ਮੋਸਟ ਇੰਪੋਰਟੈਂਟ ਪਹਿਲਾਂ ਸਪੀਕਿੰਗ ਦੇ ਪਾਰਟਸ ਆਉਂਦੇ ਆ, ਰੀਡ ਲਾਊਡ, ਰਿਪੀਟ ਸੈਂਟੈਂਸ, ਡਿਸਕ੍ਰਾਈਮੇਜ, ਰੀਟਾ ਲੈਕਚਰ, ਕਾਫੀ ਚੀਜ਼ਾਂ ਨੇ ਜਿਨ੍ਹਾਂ ਨੂੰ ਆਪਾਂ ਨੂੰ ਇੰਪਰੂਵ ਕਰਨਾ ਬਹੁਤ ਜ਼ਿਆਦਾ ਇੰਪੋਰਟੈਂਟ ਆ। ਹੁਣ ਜੇਕਰ ਆਪਾਂ ਰੀਡ ਲਾਊਡ ਦੀ ਗੱਲ ਕਰਦੇ ਹਾਂ ਵੀ ਜੇਕਰ ਆਪਣੀ 60 ਦੀ ਰਿਕੁਆਇਰਮੈਂਟ ਆ, ਸਪੀਕਿੰਗ ਦੇ ਵਿੱਚ ਕਿਹੜੇ ਪਾਰਟਸ ਆ ਜਿਹਨਾਂ ਆਪਾਂ ਨੂੰ ਪ੍ਰੋਪਰਲੀ ਫੋਕਸ ਦੇਣਾ ਚਾਹੀਦਾ ਵਾ, ਇਸ ਤੋਂ ਬਿਨਾਂ ਆਪਣੀ ਸਕੋਰਿੰਗ ਐਗਜ਼ਾਮ ਦੇ ਵਿੱਚ ਬਿਲਕੁਲ ਨਹੀਂ ਆ ਸਕਦੀ। ਸਟਾਰਟਿੰਗ ਦੇ ਵਿੱਚ ਜਿਹੜੇ ਕਰ ਆਪਣੇ ਰੀਡ ਅਲਾਊਡ ਪਾਰਟ ਆ, ਰੀਡ ਲਾਊਡ ਦੇ ਵਿੱਚ ਮੋਸਟਲੀ ਬੱਚੇ ਮੈਂ ਪ੍ਰੈਕਟਿਸ ਕਰਦੇ ਵੇਖੇ ਆ, 33% ਦੀ ਸਕੋਰਿੰਗ ਆ ਰੀਡ ਲਾਊਡ ਦੇ ਵਿੱਚ, ਕੰਟੈਂਟ ਦੀ, ਫਲੈਂਸੀ ਦੀ ਐਂਡ ਪ੍ਰੋਨੰਸੀਏਸ਼ਨ ਦੀ। ਜਦੋਂ ਇੱਕ 60 ਦੀ ਜਾਂ 60 ਓਵਰਆਲ ਜਾਂ 60 ਈਚ ਵਾਸਤੇ ਤੁਸੀਂ ਪ੍ਰੈਕਟਿਸ ਕਰਦੇ ਪਏ ਆ, ਪ੍ਰੈਪਰੇਸ਼ਨ ਕਰਦੇ ਪਏ ਆ, ਉਦੋਂ ਤੁਹਾਡਾ ਗੋਲ ਹੋਣਾ ਚਾਹੀਦਾ ਵਾ ਵੀ ਇਹਨਾਂ ਤਿੰਨਾਂ ਚੀਜ਼ਾਂ ਦੇ ਵਿੱਚ ਜੇਕਰ ਤੁਹਾਡੇ ਸਕੋਰ ਜਿਹੜੇ ਆ, ਫੋਰ ਐਗਜ਼ਾਮਪਲ ਆਪਾਂ ਮੰਨ ਕੇ ਚੱਲੀਏ ਜੇ ਤੁਹਾਡੇ 3 ਕੰਟੈਂਟ, 3 ਫਲੋ, 3 ਪ੍ਰੋਨੰਸੀਏਸ਼ਨ ਵੀ ਆ ਜਾਊਗਾ, ਤਾਂ ਵੀ ਤੁਸੀਂ ਆਪਦੀ ਰਿਕੁਆਇਰਮੈਂਟ ਐਗਜ਼ਾਮ ਦੇ ਵਿੱਚ 60 ਓਵਰਆਲ ਜਾਂ 60 ਈਚ ਤੱਕ ਲੈ ਕੇ ਜਾ ਸਕਦੇ ਹੋ। ਰੀਡ ਲੋਡ ਬਹੁਤ ਬੱਚੇ ਕਹਿੰਦੇ ਸਾਡੇ ਵੀਕ ਆ, ਕਾਫੀ ਪ੍ਰੋਬਲਮ ਸਾਡੇ ਰੀਡ ਲੋਡ ਦੇ ਵਿੱਚ ਆਉਂਦੀ ਆ। ਰੀਡ ਲੋਡ ਸਾਡੇ ਇੱਕ ਐਵਰੇਜ ਆ, ਜੇ ਤੁਹਾਡੀ ਆਹ ਵੀ ਐਵਰੇਜ ਚੱਲਦੀ ਪਈ ਹੈ ਨਾ, ਇਹ ਐਵਰੇਜ ਤੁਹਾਡੀ ਰੀਡ ਲੋਡ ਦੇ ਵਿੱਚ ਹੈਗੀ ਆ, ਠੀਕ ਆ। ਫੋਰ ਐਗਜ਼ਾਮਪਲ ਇੱਕ 15 ਮਾਰਕਸ ਦੇ ਰੀਡ ਲੋਡ ਦੇ ਵਿੱਚੋਂ ਤੁਸੀਂ 9 ਨੰਬਰ ਵੀ ਲੈ ਕੇ ਜਾਂਦੇ ਪਏ ਹੋ ਤਾਂ ਤੁਸੀਂ ਆਪਦੀ 60 ਦੀ ਰਿਕੁਆਇਰਮੈਂਟ ਤੋਂ ਕੰਪਲੀਟ ਕਰ ਸਕਦੇ ਹੋ, ਠੀਕ ਆ ਜੀ। ਇਹ ਰੀਡ ਲੋਡ ਦੇ ਵੇ ਹੋਣੇ ਚਾਹੀਦੇ ਆ ਜਦੋਂ ਤੁਸੀਂ ਰੀਡ ਲੋਡ ਨੂੰ ਪਰਫਾਰਮ ਕਰਦੇ ਹੋਵੋ, ਠੀਕ ਆ ਜੀ। ਜੇ ਹੁਣ ਇਹ 60 ਓਵਰਆਲ ਦੀ ਆ, ਜੇ 60 ਈਚ ਲੈਣੇ ਆ, ਫਿਰ ਜੇ ਆਹ ਚੀਜ਼ ਸੇਮ ਹੀ ਰਹੇ, ਕੰਟੈਂਟ ਤੁਹਾਡਾ ਨੀਅਰ ਅਬਾਊਟ 4 ਤੇ ਜਾਣਾ ਚਾਹੀਦਾ ਵਾ ਤੇ ਮਾਰਕਸ 9-10 ਹੋ ਜਾਣਗੇ, ਠੀਕ ਆ, ਤੇ ਫਿਰ ਜਾ ਕੇ ਤੁਸੀਂ ਆਪਦੀ 60 ਈਚ ਦੀ ਰਿਕੁਆਇਰਮੈਂਟ ਰੀਡ ਲੋਡ ਦੇ ਵਿੱਚੋਂ ਕੰਪਲੀਟ ਕਰ ਸਕਦੇ ਹੋ, ਐਗਜ਼ਾਮ 'ਚੋਂ ਕੰਪਲੀਟ ਕਰ ਸਕਦੇ ਹੋ। ਆਹ ਵੀ ਤੁਹਾਡਾ ਰੀਡ ਲੋਡ ਦੇ ਵਿੱਚ ਹੋਣਾ ਚਾਹੀਦਾ ਵਾ ਜਦੋਂ ਤੁਸੀਂ ਆਪਦੀ ਪ੍ਰੈਕਟਿਸ ਕਰ ਰਹੇ ਤੇ ਰੀਡ ਲੋਡ ਇੰਨੇ ਨੰਬਰ ਤੱਕ ਇੰਪੋਰਟੈਂਟ ਆ ਤੁਹਾਨੂੰ ਪਰਫਾਰਮ ਕਰਨੇ। ਰਿਪੀਟ ਸੈਂਟੈਂਸ ਦੀ ਜਿਵੇਂ ਗੱਲ ਕਰਾਂ, ਹੁਣ ਨਾ ਕਨਫਿਊਜ਼ਨ ਇਹ ਆ, ਰਿਪੀਟ ਸੈਂਟੈਂਸ ਕੰਟੈਂਟ ਕਿੰਨਾ ਚੱਕੀਏ ਜੋ ਐਗਜ਼ਾਮ 'ਚ ਸਾਡੇ 60 ਸਕੋਰ ਆ ਜਾਣ। ਜਿਨ੍ਹਾਂ ਬੱਚਿਆਂ ਦਾ 60 ਦਾ ਟਾਰਗੇਟ ਆ, ਸਕੋਰ ਉਹਨਾਂ ਨੂੰ ਲੈਣ ਵਾਸਤੇ ਨਾ ਇੱਕ ਟਾਰਗੇਟ ਲੈਣਾ ਬਹੁਤ ਜ਼ਰੂਰੀ ਆ, 5-6 ਵਰਡਸ ਦਾ। ਇਹ ਉਹਨਾਂ ਬੱਚਿਆਂ ਵਾਸਤੇ ਟਾਰਗੇਟ ਦਿੰਦਾ ਪਿਆ ਵਾ ਜਿਨ੍ਹਾਂ ਬੱਚੇ ਦੀ ਰਿਕੁਆਇਰਮੈਂਟ ਹੈਗੀ ਆ ਸਿਰਫ 60 ਤੱਕ ਦੀ ਆ, ਵੀ ਉਹਨਾਂ ਨੇ 60 ਲੈਣੇ ਆ ਕੈਨੇਡਾ ਜਾਣ ਵਾਸਤੇ, ਠੀਕ ਆ ਜੀ। 60 ਵਾਲੇ ਬੱਚੇ ਜੇਕਰ 5-6 ਵਰਡ ਜਿਹੜੇ ਆ ਉਹ ਰਿਪੀਟ ਸੈਂਟੈਂਸ ਦੇ ਵਿੱਚ ਚੱਕ ਪਾ ਰਹੇ ਆ, ਗ੍ਰੀਨ ਕਰ ਪਾ ਰਹੇ ਆ, ਮੇਨ ਮੁੱਦਾ, ਜੇ 5-6 ਵਰਡ ਤੁਸੀਂ ਰਿਪੀਟ ਸੈਂਟੈਂਸ 'ਚ ਗ੍ਰੀਨ ਕਰੋਗੇ, 100 'ਚੋਂ 99% ਤੁਸੀਂ ਆਪਦੇ ਐਗਜ਼ਾਮ ਦੇ ਵਿੱਚ ਆਪਦੀ ਰਿਕੁਆਇਰਮੈਂਟ ਨੂੰ ਕੰਪਲੀਟ ਕਰੋਗੇ। ਮੋਸਟ ਆਫ ਦੀ ਟਾਈਮ ਮੈਂ ਦੇਖਿਆ ਵਾ ਬੱਚੇ ਸਾਰੇ ਰਿਪੀਟ ਸੈਂਟੈਂਸ ਦੇ ਪਿੱਛੇ ਭੱਜਦੇ ਆ, ਸਾਰੇ ਰਿਪੀਟ ਸੈਂਟੈਂਸ ਦੇ ਪਿੱਛੇ ਭੱਜਦੇ ਆ। ਜੇ ਤੁਹਾਡਾ ਟਾਰਗੇਟ ਹੈ ਨਾ ਵੀ 60 ਸਕੋਰ ਲੈਣੇ ਆ, ਅਸੀਂ 60 ਦਾ ਤੁਹਾਡਾ ਟਾਰਗੇਟ ਆ, ਆਹ ਇਨਫ ਆ, ਠੀਕ ਹੈ ਨਾ। ਕੰਟੈਂਟ ਜ਼ਿਆਦਾ ਚੱਕੋ ਨਾ ਚੱਕੋ ਬਾਅਦ ਦੀ ਗੱਲ ਹੈ, ਇੱਕ ਗੋਲ ਚਾਹੀਦਾ, ਇੱਕ ਟਾਰਗੇਟ ਚਾਹੀਦਾ ਵਾ। 5-6 ਵਰਡ ਫੋਲੋ ਕਰੋ, ਤੁਸੀਂ ਆਪਦੇ ਐਗਜ਼ਾਮ ਦੇ ਵਿੱਚ ਬਹੁਤ ਸੋਹਣੇ ਸਕੋਰ ਆਪਦੇ ਰਿਪੀਟ ਸੈਂਟੈਂਸ ਤੋਂ ਲੈ ਕੇ ਜਾਓਗੇ। ਬਸ 5-6 ਵਰਡਸ ਨੂੰ ਕਲੈਰਿਟੀ ਨਾਲ, ਵਧੀਆ ਫਲੋ ਨਾਲ ਬੋਲ ਦਿਓ ਤੇ ਵਧੀਆ ਸਕੋਰ ਤੁਹਾਡੇ ਐਗਜ਼ਾਮ ਦੇ ਵਿੱਚੋਂ 60 ਆ ਜਾਣਗੇ। ਹੁਣ ਅਗਲੀ ਚੀਜ਼ ਆਉਂਦੀ ਹੈ ਡਿਸਕ੍ਰਾਈਬ ਇਮੇਜ। ਹੁਣ ਡਿਸਕ੍ਰਾਈਬ ਇਮੇਜ ਦੀ ਇੰਪੋਰਟੈਂਟ ਚੀਜ਼ਾਂ ਨੇ। ਡਿਸਕ੍ਰਾਈਬ ਵਿੱਚ ਇਕਲੌਤਾ ਇਦਾਂ ਦਾ ਪਾਰਟ ਹੈ ਜਿਹੜਾ ਟੋਟਲੀ ਸਪੀਕਿੰਗ ਨੂੰ ਸਕੋਰ ਦਿੰਦਾ ਵਾ। ਡਿਸਕ੍ਰਾਈਬ ਇਮੇਜ ਦੇ ਵਿੱਚ ਤੁਸੀਂ 50% ਕੰਟੈਂਟ ਤਾਂ ਬੋਲਣਾ ਹੀ ਬੋਲਣਾ ਵਾ, ਉਹਦੇ ਵਿੱਚੋਂ ਕੋਈ ਚੀਜ਼ ਸਕਿਪ ਤਾਂ ਹੋਣੀ ਨੀਗੀ, ਠੀਕ ਹੈ ਨਾ। ਇਹ ਤਾਂ ਜੀ ਸੇਮ ਹੀ ਰਹਿਣੀ ਆ, ਤੇ ਡਿਸਕ੍ਰਾਈਬ ਇਜ਼ 25 seconds ਤੱਕ ਬੋਲਿਆ ਜਾਣਾ ਕੰਪਲਸਰੀ ਆ, ਤੇ ਡਿਸਕ੍ਰਾਈਬ ਇਮੇਜ ਦੇ ਵਿੱਚ ਤਾਂ ਵਧੀਆ ਸਕੋਰ ਤੁਹਾਨੂੰ ਆਉਣੇ ਚਾਹੀਦੇ ਆ। ਜੇ ਐਪੀਡੀ ਤੇ ਪ੍ਰੈਕਟਿਸ ਕਰਦੇ ਹੋ ਤਾਂ 80+ ਦਾ ਤੁਹਾਡਾ ਡਿਸਕ੍ਰਾਈਬ ਇਮੇਜ ਹੋਣਾ ਹੀ ਚਾਹੀਦਾ ਵਾ। ਤੇ ਜੇਕਰ ਮੈਂ ਰੀਡ ਲੋਡ ਦੀ ਫੋਰ ਐਗਜ਼ਾਮਪਲ ਐਪੀਡੀ ਵਾਂਗੂ ਦੇਣੀ ਹੋਵੇ, ਰੀਡ ਲੋਡ ਦੇ ਵਿੱਚ ਤੁਹਾਡਾ ਕੰਟੈਂਟ ਜਿਹੜਾ ਵਾ ਉਹ 60
60 ਪਲੱਸ ਹੋਣਾ ਚਾਹੀਦਾ ਵਾ, ਤੁਹਾਡੀ ਫਲੋਰ ਪ੍ਰੋਨੰਸੀਏਸ਼ਨ ਜਿਹੜੀ ਆ ਉਹ ਨੀਅਰ ਅਬਾਊਟ 70-70 ਪਲੱਸ ਹੋਣੀ ਚਾਹੀਦੀ ਹੈ, ਠੀਕ ਹੈ ਜੀ, ਕੰਟੈਂਟ 60 ਪਲੱਸ ਹੋਣਾ ਚਾਹੀਦਾ ਵਾ, ਫਲੋਰ ਪ੍ਰੋਨੰਸੀਏਸ਼ਨ 70-70 ਪਲੱਸ ਹੋਣੇ ਚਾਹੀਦੇ ਆ, ਰੀਡ ਅਲਾਊਡ ਦੇ ਤੁਹਾਡੇ ਐਗਜ਼ਾਮ 'ਚ ਜੇ ਤੁਸੀਂ ਵਧੀਆ ਸਕੋਰ ਲੈ ਕੇ ਆਉਣਾ ਚਾਹੁੰਦੇ ਹੋ, ਇਹ ਥੋੜ੍ਹਾ ਸਪੀਕਿੰਗ ਦਾ ਪੈਟਰਨ ਹੋਊਗਾ ਜੋ ਤੁਸੀਂ ਫੋਲੋ ਕਰਨਾ ਵਾ, ਠੀਕ ਹੈ ਜੀ। ਲਾਸਟ 'ਤੇ ਰੀਟਾ ਲੈਕਚਰ ਆ, ਰੀਟਾ ਲੈਕਚਰ ਦੇ ਵਿੱਚ ਨਾ ਹੁਣ ਮੈਨੂੰ ਇੱਕ ਚੀਜ਼ ਆ, ਬੱਚੇ ਕਹਿੰਦੇ ਵੀ ਰੀਟਨ ਲੈਕਚਰ 'ਚ ਕਿਹੜੀ ਚੀਜ਼ ਨੂੰ ਪਿੱਕ ਕਰੀਏ, ਕੰਟੈਂਟ ਵਾਸਤੇ ਅਸੀਂ ਕੀਵਰਡਸ ਚੱਕੀਏ, ਪੇਅਰਸ ਚੱਕੀਏ, ਫਰੇਜ਼ਸ ਚੱਕੀਏ, ਕਿਹੜੀ ਚੀਜ਼ ਨੂੰ ਆਪਦੀ ਪ੍ਰਾਇੋਰਟੀ ਮੰਨ ਕੇ ਚੱਲੀਏ ਰੀਟਨ ਲੈਕਚਰ ਨੂੰ ਪਰਫੋਰਮ ਕਰਨ ਵਾਸਤੇ। ਰੀਟਨ ਲੈਕਚਰ ਦੇ ਵਿੱਚ ਜੇਕਰ ਤੁਸੀਂ ਕੀਵਰਡ ਚੱਕਣੇ ਹੈ ਨਾ, ਤਾਂ 20 ਕੀਵਰਡਸ ਦਾ ਟਾਰਗੇਟ ਆਪਦਾ ਨਾਲ ਲੈ ਕੇ ਚੱਲੇ, 20 ਕੀਵਰਡਸ ਦਾ ਟਾਰਗੇਟ ਆਪਦਾ ਨਾਲ ਲੈ ਕੇ ਚੱਲਿਓ ਜੇ ਤੁਸੀਂ ਇਗਜ਼ਾਮ ਦੇ ਵਿੱਚ ਬੈਸਟ ਪਰਫੋਰਮ ਕਰਨਾ ਚਾਹੁੰਦੇ ਹੋ, ਠੀਕ ਹੈ ਜੀ। ਇੱਕ 50 ਸੈਕਿੰਡਸ ਦੀ ਆਡੀਓ ਹੋਊਗੀ ਤੁਹਾਨੂੰ, 50 ਸੈਕਿੰਡਸ ਤੋਂ ਜ਼ਿਆਦਾ ਆਡੀਓ ਤੁਹਾਨੂੰ ਲਿਸਨ ਕਰਨ ਨੂੰ ਨਹੀਂ ਮਿਲਣੀ ਇਗਜ਼ਾਮ ਦੇ ਵਿੱਚ, 50 ਸੈਕਿੰਡਸ ਦੀ ਆਡੀਓ ਦੇ ਵਿੱਚ 20 ਕੀਵਰਡਸ ਦਾ ਤੁਹਾਡਾ ਟਾਰਗੇਟ ਹੋਣਾ ਚਾਹੀਦਾ ਵਾ ਜਦੋਂ ਤੁਸੀਂ ਪਰਫੋਰਮ ਕਰਨ ਲੱਗੇ ਹੋ, ਫਿਰ ਜਾ ਕੇ ਤੁਸੀਂ ਆਪਦੇ ਇਗਜ਼ਾਮ ਦੇ ਵਿੱਚ ਬਹੁਤ ਹੀ ਸੋਹਣੀ ਸਕੋਰਿੰਗ ਜਿਹੜੀ ਆ ਉਹ ਲੈ ਕੇ ਆ ਕੇ ਸਕਦੇ ਹੋ, ਕਿਉਂਕਿ ਮੋਸਟ ਆਫ ਦੀ ਟਾਈਮ ਮੈਂ ਦੇਖਿਆ ਬੱਚੇ ਨਾ ਲਾਈਨਾਂ ਵਿੱਚ ਭੱਜਦੇ ਆ, ਫਰੇਜ਼ਸ ਚੱਕ ਲਈਏ, ਲਾਈਨਾਂ ਚੱਕ ਲਈਏ, ਕੀਵਰਡਸ ਤੁਹਾਡੇ ਕੋਲ 20 ਹੈ ਨਾ ਰੀਟਨ ਲੈਕਚਰ ਦੇ ਵਿੱਚ, ਤੇ ਨੀਅਰ ਅਬਾਊਟ ਤੁਸੀਂ 30 ਸੈਕਿੰਡਸ ਤੱਕ ਰੀਟਨ ਲੈਕਚਰ ਬੋਲਤਾ ਜੇ ਆਪਣਾ, ਤਾਂ ਐਡੀ ਸੋਹਣੀ ਸਕੋਰਿੰਗ ਤੁਹਾਡੀ ਰੀਟਨ ਲੈਕਚਰ 'ਚ ਇਗਜ਼ਾਮ 'ਚ ਆਉਣੀ ਹੈ ਨਾ, ਬਹੁਤ ਵਧੀਆ ਤੁਸੀਂ ਮਾਰਕਸ ਆਪਦੇ ਰੀਟਨ ਲੈਕਚਰ 'ਚ ਲੈ ਕੇ ਆਓਗੇ। ਆਹ ਪੈਟਰਨ ਨੂੰ ਫੋਲੋ ਕਰਿਓ, ਇਸ ਸਕੋਰਿੰਗ ਨੂੰ ਫੋਲੋ ਕਰਿਓ, ਤਾਂ ਤੁਹਾਡੇ 60 ਦੀ ਰਿਕੁਆਇਰਮੈਂਟ ਡੈਫੀਨੇਟਲੀ ਕੰਪਲੀਟ ਹੋਊਗੀ, ਠੀਕ ਹੈ ਜੀ। ਅਤੇ ਹਜੇ ਮੈਂ ਇਹ ਚੀਜ਼ ਇਹ ਨਹੀਂ ਕਹੂੰਗਾ ਵੀ ਇੰਨੀ ਕਿੰਨੀ ਕੁਆਂਟਿਟੀ 'ਚ ਪ੍ਰੈਕਟਿਸ ਕਰਨੀ ਹੈ, ਕਿੰਨੀ ਕੁਆਂਟਿਟੀ 'ਚ ਪ੍ਰੈਕਟਿਸ ਹੋਣੀ ਚਾਹੀਦੀ ਆ, ਮੈਂ ਇੱਕ ਸਕੋਰ ਦੀ ਲਿਮਿਟ ਦੱਸਦਾ ਪਿਆ ਵੀ ਰੀਡ ਲੋਡ ਦੇ ਵਿੱਚੋਂ ਕਿੰਨੀ ਸਕੋਰ ਦੀ ਲਿਮਿਟ ਹੋਣੀ ਚਾਹੀਦੀ ਆ, ਰਿਪੀਟ ਸੈਂਟੈਂਸ 'ਚ ਕਿੰਨੀ ਲਿਮਿਟ ਆਪਾਂ ਨੂੰ ਚਾਹੀਦੀ ਆ, ਆਪਾਂ ਨੂੰ ਡਿਸਕ੍ਰਾਈਬ 'ਚ ਕਿੰਨੀ ਲਿਮਿਟ ਚਾਹੀਦੀ ਆ, ਆਪਾਂ ਨੂੰ ਰੀਟਲ ਲੈਕਚਰ 'ਚ ਕਿੰਨੀ ਲਿਮਿਟ ਚਾਹੀਦੀ, ਇੱਕ ਲਿਮਿਟ ਦੱਸਦਾ ਪਿਆ ਵੀ ਇਹ ਲਿਮਿਟ ਦੇ ਦਾਇਰੇ 'ਚ ਰਹੋਗੇ ਜਾਂ ਇੰਨੀ ਤੁਸੀਂ ਅਚੀਵ ਕਰ ਪਾਓਗੇ ਤਾਂ ਤੁਸੀਂ ਆਪਣੀ ਰਿਕੁਆਇਰਮੈਂਟ ਤੱਕ ਪਹੁੰਚਦੇ ਪਏ ਆ, ਇੱਕ ਆਪਾਂ ਨੂੰ ਅੰਦਾਜ਼ਾ ਹੋ ਜਾਊਗਾ ਵੀ ਅਸੀਂ ਪੇਪਰ 'ਚ ਸਕੋਰ ਲੈ ਆਵਾਂਗੇ, ਠੀਕ ਹੈ ਨਾ। ਹੁਣ ਇਹੀ ਮੈਂ ਸਪੀਕਿੰਗ ਨੂੰ ਜੇ ਐਕਸਪਲੇਨ ਕਰਾਂ, ਮੈਂ ਸਪੀਕਿੰਗ ਨੂੰ 7 ਵਾਲੇ ਬੱਚਿਆਂ ਵਾਸਤੇ ਐਕਸਪਲੇਨ ਕਰਾਂ ਵੀ 7 ਬੈਂਡ ਚਾਹੀਦੇ ਆ, 7 ਬੈਂਡ ਵਾਸਤੇ ਪੈਟਰਨ ਹੁਣ ਕੀ ਹੋਊਗਾ, ਠੀਕ ਹੈ ਜੀ। ਹੁਣ 7 ਬੈਂਡ ਵਾਲੇ ਬੱਚੇ ਧਿਆਨ ਨਾਲ ਸਮਝ ਲਓ, 7 ਈਚ ਲੈਣੇ ਆ ਜਾਂ 7 ਓਵਰਆਲ ਲੈਣੇ ਆ, ਠੀਕ ਆ। ਉਹਨਾਂ ਬੱਚਿਆਂ ਵਾਸਤੇ ਰਿਕੁਆਇਰਮੈਂਟ ਜਿਹੜੀ ਹੋਊਗੀ, ਫੋਰ ਐਗਜ਼ਾਮਪਲ ਕਿਵੇਂ 7 ਈਚ ਲੈਣ ਵਾਸਤੇ ਜਿਹਨਾਂ ਬੱਚਿਆਂ ਨੇ ਹੁਣ ਕੰਟੈਂਟ ਜਿਹੜਾ ਸੀਗਾ ਆਪਣੇ ਰੀਡ ਲਾਊਡ ਦਾ, ਆਪਣੀ ਫਲੈਂਸੀ ਸੀਗੀ, ਆਪਣੀ ਪ੍ਰੋਨੰਸੀਏਸ਼ਨ ਸੀਗੀ, ਠੀਕ ਹੈ ਜੀ। ਹੁਣ ਤੁਸੀਂ ਕੰਟੈਂਟ ਆਪਣੇ ਐਗਜ਼ਾਮ 'ਚੋਂ ਪ੍ਰੋਪਰਲੀ ਵਧੀਆ ਲੈ ਕੇ ਆਉਣਾ ਚਾਹੁੰਦੇ ਹੋ, ਠੀਕ ਹੈ ਜੀ, ਵਧੀਆ ਸਕੋਰ ਆਪਣੇ ਐਗਜ਼ਾਮ 'ਚ 7 ਈਚ ਤੱਕ ਲੈ ਕੇ ਆਉਣਾ ਚਾਹੁੰਦੇ ਹੋ, ਕੰਟੈਂਟ ਤੁਹਾਡਾ ਰੀਡ ਲਾਊਡ ਦਾ 4, ਫਲੈਂਸੀ 4, ਪ੍ਰੋਨੰਸੀਏਸ਼ਨ 4, ਇਹ ਤਿੰਨੋਂ ਚੀਜ਼ਾਂ 4-4 ਦੀਆਂ ਹੋਣੀਆਂ ਚਾਹੀਦੀਆਂ ਨੇ, ਇਸ ਤੋਂ ਘੱਟ ਬਿਲਕੁਲ ਨਹੀਂ ਹੋਣੀਆਂ ਚਾਹੀਦੀਆਂ ਹੈਗੀਆਂ। ਜੇ ਤੁਹਾਡਾ ਇੱਕ ਰੀਡ ਲਾਊਡ ਦੇ ਵਿੱਚ ਇੱਕ ਐਵਰੇਜ ਆ, 7 ਵਾਲਾ ਬੱਚਾ ਆ ਐਵਰੇਜ ਤੁਹਾਡੀ ਚਾਹੀਦੀ ਆ, 15 ਵਰਡ ਦੇ ਰਿਪੀਟ ਸੈਂਟ, ਹੁਣ 15 ਨੰਬਰ ਦਾ ਰਿਪੀਟ ਸੈਂਟ, ਸੋਰੀ ਆਪਣਾ ਰੀਡ ਲਾਊਡ ਆ, ਰੀਡ ਲਾਊਡ ਦੇ ਵਿੱਚ 15 ਦੇ ਵਿੱਚ ਜੇਕਰ ਤੁਹਾਡੇ 12 ਮਾਰਕਸ ਨਹੀਂ ਆਉਂਦੇ ਪਏਗੇ ਨਾ, ਤਾਂ ਤੁਸੀਂ 7 ਈਚ ਨੂੰ ਤਾਂ ਭੁੱਲ ਜਾਓ। ਆਹ ਤਾਂ ਰਿਕੁਆਇਰਮੈਂਟ ਮੋਸਟ ਕੰਪਲਸਰੀ ਆ ਰੀਡ ਲਾਊਡ ਦੇ ਵਿੱਚ, ਜੇਕਰ ਤੁਸੀਂ ਇੰਨੇ ਸਕੋਰ ਲੈ ਕੇ ਆਉਂਦੇ ਪਏ ਹੋ। ਤਿੰਨਾਂ ਚੀਜ਼ਾਂ ਦੇ ਵਿੱਚੋਂ 4-4-4 ਸਕੋਰ ਜੇ ਤੁਹਾਡੇ ਆਉਂਦੇ ਪਏ ਆ, ਤਾਂ ਤੁਸੀਂ ਆਪਦੇ ਇਗਜ਼ਾਮ ਦੇ ਵਿੱਚ ਜਿਹੜਾ ਵਾ ਉਹ 7 ਈਚ ਦੇ ਬਹੁਤ ਜ਼ਿਆਦਾ ਕੋਲੇ ਪਹੁੰਚੋਗੇ, ਡਿਜ਼ਾਇਰ ਸਕੋਰਿੰਗ ਆਪਦੇ ਇਗਜ਼ਾਮ 'ਚੋਂ ਲੈ ਕੇ ਆਓਗੇ। ਰੀਡ ਲਾਊਡ ਦੇ ਵਿੱਚ ਆ ਤੁਹਾਡਾ ਗੋਲ ਹੋਣਾ ਚਾਹੀਦਾ ਜਦੋਂ ਤੁਸੀਂ ਪਰਫੋਰਮ ਕਰਦੇ ਪਏ ਆ, ਅਤੇ 7 ਈਚ ਵਾਲੇ ਬੱਚੇ ਰਿਪੀਟ ਸੈਂਟੈਂਸ ਨੂੰ ਕਿਵੇਂ ਪਰਫੋਰਮ ਕਰਨਗੇ। ਫੋਰ ਐਗਜ਼ਾਮਪਲ ਰਿਪੀਟ ਸੈਂਟੈਂਸ ਤੁਹਾਡਾ, ਮੈਂ ਜਿਵੇਂ ਉਹਨਾਂ ਬੱਚਿਆਂ ਨੂੰ ਦੱਸਿਆ ਸੀਗਾ 60 ਵਾਲੇ ਬੱਚਿਆਂ ਨੂੰ 5-6 ਵਰਡ ਚੱਕਣੇ ਆ, 7 ਈਚ ਵਾਲੇ ਬੱਚਿਆਂ ਵਾਸਤੇ 7-8 ਵਰਡਸ ਕੰਪਲਸਰੀ ਨੇ। ਜਿਹੜੇ 7 ਈਚ ਵਾਲੇ ਬੱਚੇ ਆ ਉਹਨਾਂ ਵਾਸਤੇ 7-8 ਵਰਡਸ ਕੰਪਲਸਰੀ ਆ, ਜਿਹਨਾਂ ਨੂੰ 7 ਈਚ ਜਾਂ ਓਵਰਆਲ ਚਾਹੀਦੇ ਆ। ਇਹ ਵਰਡਿੰਗ ਮੋਸਟ ਇੰਪੋਰਟੈਂਟ ਤੁਹਾਡੇ ਵਾਸਤੇ ਆ ਜੇ ਤੁਸੀਂ ਇੰਨੀ ਸਕੋਰਿੰਗ ਆਪਣੇ ਐਗਜ਼ਾਮ ਦੇ ਵਿੱਚੋਂ ਚਾਹੁੰਦੇ ਹੋ, ਸੋ ਆਹ ਲਿਮਿਟ ਤੁਹਾਡੇ ਵਾਸਤੇ ਆ। ਤਾਂ ਡਿਸਕ੍ਰਾਈਬਿੰਗ ਸੇਮ ਹੀ ਰਹੂਗੀ, 50 ਸੈਕਿੰਡਸ ਦੀ 50% ਕੰਟੈਂਟ ਤੁਸੀਂ ਡਿਸਕ੍ਰਾਈਬਿੰਗ 'ਚੋਂ ਕਵਰ ਕਰਨਾ ਵਾ, ਠੀਕ ਆ ਜੀ। ਨੀਅਰ ਅਬਾਊਟ 25 ਸੈਕਿੰਡਸ ਤੋਂ ਪਲੱਸ ਤੁਹਾਡੀ ਰਿਕਾਰਡਿੰਗ ਹੋਣੀ ਚਾਹੀਦੀ ਆ, ਠੀਕ ਆ। 50% ਕੰਟੈਂਟ ਹੋਵੇ, 25 ਸੈਕਿੰਡਸ ਤੋਂ ਪਲੱਸ ਰਿਕਾਰਡਿੰਗ ਹੋਵੇ, ਕੋਈ ਇਹਦੇ ਵਿੱਚ ਚੇਂਜਸ ਨਹੀਂ ਹੋਣਗੀਆਂ। ਰੀਟਾ ਲੈਕਚਰ ਦੇ ਵਿੱਚ ਵੀ ਸੇਮ ਹੀ ਚੀਜ਼ ਰਹੂਗੀ ਵੀ 20 ਕੀਵਰਡ ਸਕਣੇ ਆ 50 ਸੈਕਿੰਡਸ ਦੀ ਰਿਕਾਰਡਿੰਗ ਦੇ ਵਿੱਚ, ਸੇਮ ਪੈਟਰਨ ਹੀ ਰਹੂਗਾ, ਪਰ ਚੇਂਜਸ ਸਟਾਰਟਿੰਗ ਵਾਲੇ ਦੋ ਪਾਰਟਸ ਦੇ ਵਿੱਚ ਹੋਣਗੀਆਂ, ਰੀਡ ਅਲਾਊਡ ਐਂਡ ਰਿਪੀਟ ਸੈਂਟੈਂਸ ਦੇ ਵਿੱਚ।
ਹੁਣ ਇਹ ਚੀਜ਼ਾਂ ਨੂੰ ਜੇਕਰ ਤੁਸੀਂ ਫੋਲੋ ਕਰੋਗੇ ਤਾਂ ਡੈਫੀਨੇਟਲੀ ਤੁਸੀਂ ਆਪਣੇ ਐਗਜ਼ਾਮ 'ਚੋਂ ਡਿਜ਼ਾਇਰ ਸਕੋਰ ਲੈ ਕੇ ਜਾਓਗੇ। ਮੋਸਟ ਆਫ ਦੀ ਬੱਚਿਆਂ ਦਾ ਮੈਨੂੰ ਇੱਕ ਕੁਐਸਚਨ ਆ ਜਾਂਦਾ ਵਾ, ਸਾਡੀ ਰਿਕੁਆਇਰਮੈਂਟ ਹੈਗੀ ਆ 60 ਦੀ, ਕੀ ਅਸੀਂ ਐਗਜ਼ਾਮ 'ਚ ਕਿੰਨੇ ਵਧੀਆ ਸਕੋਰ ਲੈ ਕੇ ਜਾ ਸਕਦੇ ਹਾਂ, ਕਿੱਥੋਂ ਤੱਕ ਅਸੀਂ ਸਕੋਰ ਆਪਣੇ ਐਗਜ਼ਾਮ ਦੇ ਵਿੱਚ ਅਚੀਵ ਕਰ ਸਕਦੇ ਹਾਂ। ਜਦੋਂ ਰਿਕੁਆਇਰਮੈਂਟ 60 ਦੀ ਆਉਂਦੀ ਹੈ ਨਾ ਤੇ ਬੱਚੇ ਨੂੰ ਇੱਕ ਗੋਲ ਚਾਹੀਦਾ, ਇੱਕ ਟਾਰਗੇਟ ਚਾਹੀਦਾ ਵੀ ਮੈਨੂੰ ਕਿੱਥੋਂ ਕੁ ਤੱਕ ਮੇਰਾ ਰੀਡ ਲੋਡ ਜਾਵੜੇ, ਕਿੱਥੋਂ ਕੁ ਤੱਕ ਮੇਰਾ ਰਿਪੀਟ ਸੈਂਟੈਂਸ ਜਾਵੜੇ ਵੀ ਜਦੋਂ ਮੈਂ ਆਪਣਾ ਐਗਜ਼ਾਮ ਬੁੱਕ ਕਰਨ ਵਾਲਾ ਹੋ ਜਾਵਾਂ। ਕਿਉਂਕਿ ਸਪੀਕਿੰਗ ਦੇ ਵਿੱਚ ਤਾਂ ਮੋਸਟਲੀ ਬੱਚਿਆਂ ਨੂੰ ਕਨਫਿਊਜ਼ਨ ਆ ਯਾਰ ਵੀ ਸਪੀਕਿੰਗ 'ਚ ਮੇਰੇ ਕਿੱਥੇ ਤੱਕ ਸਕੋਰ ਜਾਵੜਨਗੇ ਤਾਂ ਮੈਂ ਆਪਣਾ ਐਗਜ਼ਾਮ ਫਿਲ ਕਰਦਾ। ਇਹ ਜਿਹੜੀਆਂ ਚੀਜ਼ਾਂ ਸਪੀਕਿੰਗ 'ਚ 60 ਵਾਲੇ ਬੱਚਿਆਂ ਨੂੰ ਦੱਸੀਆਂ ਨੇ ਨਾ, ਤੁਸੀਂ ਜੇਕਰ ਆਪਣਾ ਰੀਡ ਲੋਡ ਜਿਹੜਾ ਵਾ ਉਹ 10 ਨੰਬਰ ਤੱਕ ਲੈ ਗਏ, ਨੀਅਰ ਅਬਾਊਟ ਤੁਹਾਡਾ ਕੰਟੈਂਟ 60 ਤੱਕ ਪਹੁੰਚ ਜਾਂਦਾ ਰੀਡ ਲੋਡ ਦੇ ਵਿੱਚ, ਤੁਹਾਡੀ ਫਲੂਐਂਸੀ ਪ੍ਰੋਨਾਂਸੀਏਸ਼ਨ 70-70 ਪਲੱਸ ਹੋਣ ਲੱਗ ਪੈਂਦੇ ਆ, ਤੁਸੀਂ ਐਗਜ਼ਾਮ ਦੇ ਲੈਵਲ ਦੇ ਹੋ, ਠੀਕ ਹੈ ਨਾ। ਪਰ ਵਰਡਿੰਗ ਗ੍ਰੀਨ ਵੀ ਉਹਦੇ ਵਿੱਚ ਇੱਕ ਪ੍ਰਾਇਓਰਟੀ ਰਹੂਗੀ, ਠੀਕ ਹੈ ਨਾ। ਇਹ ਨਹੀਂ ਵੀ 70 ਸਕੋਰ ਆਉਂਦੇ ਪਏ ਆ ਵਰਡਿੰਗ ਤੁਹਾਡੀ ਗ੍ਰੀਨ ਨਹੀਂ ਹੁੰਦੀ ਪੈਗੀ, ਵਰਡਿੰਗ ਗ੍ਰੀਨ ਹੋਣਾ ਵੀ ਇੱਕ ਮੋਸਟ ਇੰਪੋਰਟੈਂਟ ਆ, ਉਹ ਹੋਣੀ ਚਾਹੀਦੀ ਆ। ਅਗਲੀ ਚੀਜ਼ ਜਿਹੜੀ ਹੈਗੀ ਆ ਉਹ ਵੀ ਇੰਪੋਰਟੈਂਟ ਹੋਊਗੀ ਰਿਪੀਟ ਸੈਂਟੈਂਸ ਦੇ ਵਿੱਚ। ਰਿਪੀਟ ਸੈਂਟੈਂਸ ਪਾਰਟ ਇੱਕ ਇੱਦਾਂ ਦਾ ਪਾਰਟ ਆ, ਸਪੀਕਿੰਗ ਦਾ ਤੇ ਲਿਸਨਿੰਗ ਦਾ ਦੋਵਾਂ ਦਾ ਮੋਸਟ ਇੰਪੋਰਟੈਂਟ ਪਾਰਟ ਆ। ਰਿਪੀਟ ਸੈਂਟੈਂਸ ਦੇ ਵਿੱਚ ਜਿਹੜੇ 7 ਵਾਲੇ ਬੱਚੇ ਆ, 7 ਈਚ ਲੈਣੇ ਬੱਚਿਆਂ ਨੇ, ਆਹ ਰਿਕੁਆਇਰਮੈਂਟ ਨੂੰ ਫੋਲੋ ਕਰ ਲਓ। ਮੇਰੇ ਕੋਲ ਕਾਫੀ ਆਸਟ੍ਰੇਲੀਆ ਤੋਂ ਬੱਚੇ ਪੜ੍ਹਦੇ ਸੀਗੇ, ਠੀਕ ਆ। ਆਸਟ੍ਰੇਲੀਆ ਦੇ ਬੱਚਿਆਂ ਦੀ ਮੋਸਟਲੀ ਰਿਕੁਆਇਰਮੈਂਟ ਸੀਗੀ 7 ਈਚ ਸਾਨੂੰ ਚਾਹੀਦੇ, ਅਸੀਂ ਪੀਆਰ ਦੀਆਂ ਫਾਈਲਾਂ ਲਾਉਣੀਆਂ ਨੇ। ਜਿਹੜੇ ਬੱਚੇ ਆਸਟ੍ਰੇਲੀਆ ਦੇ 7 ਈਚ ਦੀ ਡਿਮਾਂਡ ਕਰਦੇ ਆ, ਠੀਕ ਹੈ ਨਾ, ਆਹ ਰਿਕੁਆਇਰਮੈਂਟ ਮੈਂ ਉਹਨਾਂ ਨੂੰ ਫੋਲੋ ਕਰਵਾਈ ਸੀਗੀ 7-8 ਵਰਡਸ ਦੀ, ਤੇ ਡੈਫੀਨੇਟਲੀ ਉਹਨਾਂ ਦੇ ਐਗਜ਼ਾਮ 'ਚ ਬਹੁਤ ਸੋਹਣੀ ਸਕੋਰਿੰਗ ਆਈ ਆ। ਜਿਹੜੇ 7 ਈਚ ਵਾਲੇ ਬੱਚੇ ਜਿਨ੍ਹਾਂ ਨੇ ਪੀਆਰ ਦੀਆਂ ਫਾਈਲਾਂ ਲਾਉਣੀਆਂ ਜਾਂ ਇੱਥੋਂ ਉਹਨਾਂ ਨੇ 7 ਈਚ 'ਤੇ ਲੈ ਕੇ ਜਾਣਾ ਵਾ, ਤੁਸੀਂ ਜੇ ਸਾਰਾ ਰਿਪੀਟ ਸੈਂਟੈਂਸ ਤੁਹਾਡੇ ਤੋਂ ਪਿੱਕ ਨਹੀਂ ਨਾ ਹੁੰਦਾ ਪਿਆ, ਤੁਸੀਂ ਆਹ ਟਾਰਗੇਟ ਆਹ ਗੋਲ ਆਫ ਦੇ ਰਿਪੀਟ ਸੈਂਟੈਂਸ ਦੇ ਵਿੱਚ ਲੈ ਕੇ ਚੱਲੋ ਤੇ ਐਗਜ਼ਾਮ 'ਚ ਡਿਜ਼ਾਇਰ ਸਕੋਰਿੰਗ ਤੁਸੀਂ ਲੈ ਕੇ ਆਓਗੇ। ਤੇ ਜਿਹੜਾ ਮੈਂ ਤੁਹਾਨੂੰ ਡਿਸਕ੍ਰਾਈਮੇਸ ਦੇ ਵਿੱਚ ਕਿਹਾ 50% ਕੰਟੈਂਟ 25 ਸੈਕਿੰਡਸ, ਉਹ ਕਿਵੇਂ ਪਰਫਾਰਮ ਕਰਨਾ। ਫੋਰ ਐਗਜ਼ਾਮਪਲ, ਤੁਹਾਡੇ ਕੋਲ ਇੱਕ ਇਮੇਜ ਆਈ ਆ, ਠੀਕ ਹੈ, ਗ੍ਰਾਫ ਆਇਆ ਵਾ, ਗ੍ਰਾਫ ਦੇ ਵਿੱਚ 1 ਤੋਂ ਲੈ ਕੇ 10 ਤੱਕ ਨੰਬਰਿੰਗ ਦਿੱਤੀ ਆ, ਉਹ ਗ੍ਰਾਫ ਦੇ ਵਿੱਚ 2001 ਤੋਂ ਲੈ ਕੇ 2010 ਤੱਕ ਈਅਰਸ ਦਿੱਤੇ ਆ, ਹੁਣ ਪਰਫਾਰਮ ਕਿਵੇਂ ਕਰਨੇ ਆ ਧਿਆਨ 'ਚ ਰੱਖਿਓ, ਠੀਕ ਆ। 50% ਕੰਟੈਂਟ, ਦਾ ਗ੍ਰਾਫ ਗਿਵਸ ਇਨਫੋਰਮੇਸ਼ਨ ਅਬਾਊਟ ਪਾਪੂਲੇਸ਼ਨ, ਆਈ ਕੈਨ ਸੀ ਸਮ ਨੰਬਰਸ 1, 2, 3, 4, 5, I can see some years 2001, 2002, 2003, 2004, 2005. One of the word is minimum, another is a maximum. Overall, the graph is very informative. 1 to like 5 tak numbering bol sakde ho, 50% content cover. 2001 to like 2005 tak content bol sakde ho, 50% content is cover. 50% content important da te exam te desired scoring da, kyunki Pearson ne specially kiya ki 50% content da important a, jehda ghat boluga ohde score nahi aunge, jehda 50% pura boluga bhala paper chon 90 vi le aave. So 50% content jehda va oh describes de vich bahut zaruri hoga, 50% content to ghat describes soda perform nahi hona chahida ga, 50% content ਬੋਲ ਕੇ ਡਿਸਕ੍ਰਾਈਬ ਇਸ ਦੀ ਰਿਕਾਰਡਿੰਗ 25 ਸੈਕਿੰਡਸ ਤੋਂ ਪਲੱਸ ਦੀ ਹੋ ਜਾਊਗੀ। ਡਿਸਕ੍ਰਾਈਬ ਇਸ 25 ਸੈਕਿੰਡਸ ਤੋਂ ਨੀਚੇ ਤਾਂ ਨਾ ਰੱਖਿਓ, ਪਲੱਸ ਜਿੰਨਾ ਮਰਜ਼ੀ ਲੈ ਜਿਓ, 30, 35, 40, ਡਸਨਟ ਮੈਟਰ, ਪਰ 25 ਤੋਂ ਨੀਚੇ ਤਾਂ ਨਹੀਂ ਹੋਣਾ ਚਾਹੀਦਾ। ਸੇਮ ਰੀਟੇਲ ਦੇ ਵਿੱਚ ਆ, ਰੀਟੇਲ ਦੇ ਵਿੱਚ ਚਾਹੇ ਤੁਹਾਡਾ ਟੈਂਪਲੇਟ ਹੈਗਾ ਵਾ ਹੀ ਟੋਲਡ ਅਬਾਊਟ ਵਾਲਾ, ਚਾਹੇ ਹੈਗਾ ਵਾ ਫਰੋਮ ਦਾ ਲੈਕਚਰ ਆਈ ਕੈਨ ਹੇਅਰ, ਫਰੋਮ ਦਾ ਲੈਕਚਰ ਆਈ ਕੈਨ ਹੇਅਰ, ਡਸਨਟ ਮੈਟਰ, ਬਟ ਰੀਟੇਲ ਲੈਕਚਰ ਦੇ ਵਿੱਚ ਕੀਵਰਡ ਜਿਹੜੇ ਆ ਤੁਹਾਡੇ ਕੋਲੇ 20 ਹੋਣੇ ਜ਼ਰੂਰੀ ਆ, ਠੀਕ ਹੈ ਨਾ। 50 ਸੈਕਿੰਡਸ ਦੀ ਆਡੀਓ ਹੋਊਗੀ, ਬਟ ਇਹ ਨਹੀਂ ਗਾ ਵੀ ਤੁਸੀਂ ਐਪ ਯੂਨੀ ਦੀ ਆਡੀਓ ਲਈ ਹੈ, ਇੱਕ ਇੱਕ ਮਿੰਟ ਦੀ, ਦੋ ਦੋ ਮਿੰਟ ਦੀ ਆਡੀਓ, 50 ਸੈਕਿੰਡਸ ਦੀ ਆਡੀਓ, ਸ਼ਾਰਟ ਆਡੀਓ। ਟਾਰਗੇਟ ਵੱਡਾ ਹੋਣਾ ਚਾਹੀਦਾ ਵਾ ਵੀ ਮੇਰੇ ਕੋਲ ਜ਼ਿਆਦਾ ਤੋਂ ਜ਼ਿਆਦਾ ਕੀਵਰਡਸ ਹੋਣ, ਜਿੰਨੇ ਜ਼ਿਆਦਾ ਕੀਵਰਡਸ ਤੁਸੀਂ ਪਿੱਕ ਕਰੋਗੇ ਰੀਟੇਲ ਲੈਕਚਰ ਦੇ ਵਿੱਚ ਉਨੇ ਵਧੀਆ ਸਕੋਰ ਤੁਸੀਂ ਆਪਣੇ ਐਗਜ਼ਾਮ ਦੇ ਵਿੱਚੋਂ ਲੈ ਕੇ ਆਉਂਗੇ। ਸੋ ਕੋਸ਼ਿਸ਼ ਇਹ ਕਰਿਓ, ਤੇਜ਼ੀ ਨਾਲ ਹੱਥ ਚਲਾਇਓ ਫਾਸਟ, ਤੇ ਵੱਧ ਤੋਂ ਵੱਧ ਕੰਟੈਂਟ ਆਪਣਾ ਰੀਟੇਲ ਲੈਕਚਰ ਦੇ ਵਿੱਚ ਪਿੱਕ ਕਰਨ ਦੀ ਕੋਸ਼ਿਸ਼ ਕਰਿਓ, ਉਹੀ ਤੁਹਾਨੂੰ ਤੁਹਾਡੇ ਐਗਜ਼ਾਮ ਦੇ ਵਿੱਚ ਡਿਜ਼ਾਇਰ ਸਕੋਰਿੰਗ ਦਵਾ ਸਕਦਾ, ਬਿਕੋਜ਼ 50% ਕੰਟੈਂਟ ਦਾ ਰੀਟੇਲ ਲੈਕਚਰ ਦਾ ਵੀ ਹੋਣਾ ਚਾਹੀਦਾ ਤੁਹਾਡੇ ਕੋਲੇ, 20 ਕੀਵਰਡ ਤੁਹਾਡਾ 50% ਕੰਟੈਂਟ ਜਿਹੜਾ ਵਾ ਉਹ ਕਵਰ ਕਰਵਾਉਣਗੇ। ਇਹ ਪੈਟਰਨ ਹੋਊਗਾ ਤੁਹਾਨੂੰ ਪਰਫਾਰਮ ਕਰਨ ਵਾਸਤੇ, ਠੀਕ ਹੈ, ਜਿੰਨਾ ਜਿੰਨਾ ਬੱਚਿਆਂ ਨੇ ਪਰਫਾਰਮੈਂਸ ਦੇਣੀ ਆਪਣੀ, ਤੇ ਆਹ ਚੀਜ਼ਾਂ ਨੂੰ ਨੋਟ ਕਰਕੇ ਰੱਖ ਲਿਓ ਪ੍ਰੋਪਰਲੀ। ਜਿਹੜਾ ਤੁਸੀਂ ਚੀਜ਼ਾਂ ਨੂੰ ਪਰਫਾਰਮ ਕਰਨਾ ਐਪ ਯੂਨੀ ਤੋਂ ਹੀ ਕਰਿਓ, ਮੈਂ ਕੋਈ ਸਾਈਟ ਤੁਹਾਨੂੰ ਹੋਰ ਪ੍ਰੈਫਰ ਨਹੀਂ ਕਰੂੰਗਾ ਜਦੋਂ ਤੁਸੀਂ ਪ੍ਰੈਕਟਿਸ ਕਰਨੀ ਆ। ਐਪ ਯੂਨੀ ਤੋਂ ਦੱਬ ਕੇ ਪ੍ਰੈਕਟਿਸ ਕਰੋ, ਮੋਸਟ ਰਿਪੀਟਡ ਐਗਜ਼ਾਮ ਦੇ ਵਿੱਚੋਂ
ਚੀਜ਼ਾਂ ਹੋਣਗੀਆਂ ਤੇ ਇੱਕ ਵੀਡੀਓ ਮੈਨੂੰ ਜ਼ਰੂਰ ਕਮੈਂਟ ਸੈਕਸ਼ਨ 'ਚ ਦੱਸਿਓ ਵੀ ਇੱਕ ਜਿਵੇਂ ਤੁਹਾਨੂੰ ਆਹ ਦੱਸਿਆ ਵਾ ਕਿੰਨੀਆਂ ਚੀਜ਼ਾਂ ਕਿੰਨੇ ਸਕੋਰ ਚਾਹੀਦੇ ਆ, ਇੱਕ ਟਾਈਮ ਟੇਬਲ ਤੇ ਵੀਡੀਓ ਚਾਹੁੰਦੇ ਹੋ ਜੇ 60 ਵਾਲੇ ਬੱਚਿਆਂ ਦਾ ਟਾਈਮ ਟੇਬਲ ਕੀ ਹੋਣਾ ਚਾਹੀਦਾ ਵਾ, 7 ਈਚ ਵਾਲੇ ਬੱਚਿਆਂ ਦਾ ਟਾਈਮ ਟੇਬਲ ਕੀ ਹੋਣਾ ਚਾਹੀਦਾ ਵਾ, ਤੁਹਾਡਾ ਵੀਡੀਓ ਸ਼ੇਅਰ ਕਰਾਂ ਕਮੈਂਟ ਸੈਕਸ਼ਨ ਦੇ ਵਿੱਚ, ਉਹ ਬੱਚੇ ਮੈਨੂੰ ਮੈਸੇਜ ਕਰਕੇ ਦੱਸਣ ਜਿਹਨਾਂ ਜਿਹਨਾਂ ਬੱਚਿਆਂ ਨੂੰ ਟਾਈਮ ਟੇਬਲ ਦੀ ਵੀਡੀਓ ਚਾਹੀਦੀ ਆ। ਜੇ ਟਾਈਮ ਟੇਬਲ ਦੀ ਵੀਡੀਓ ਦੀ ਮੰਗ ਕਰਦੇ ਪਏ ਹੋ ਤਾਂ ਕੱਲ੍ਹ ਦੀ ਮਾਰਨਿੰਗ ਜਾਂ ਕੱਲ੍ਹ ਈਵਨਿੰਗ ਤੱਕ ਤੁਹਾਨੂੰ ਟਾਈਮ ਟੇਬਲ ਦੀ ਵੀਡੀਓ ਜਿਹੜੀ ਆ ਉਹ ਪ੍ਰੋਵਾਈਡ ਹੋ ਜਾਊਗੀ। ਜੇ ਵੀਡੀਓ ਵਧੀਆ ਲੱਗੀ ਲਾਈਕ ਕਰਕੇ ਦੱਬ ਕੇ ਦੋਸਤ ਮਿੱਤਰਾਂ ਨੂੰ ਸ਼ੇਅਰ ਕਰ ਦਿਉ ਤੇ ਸਬਸਕ੍ਰਾਈਬ ਕਰ ਲਓ ਗੁਰਵਿੰਦਰ ਪੀਟੀ ਦੇ ਚੈਨਲ ਨੂੰ। ਅਸੀਂ ਡੇਲੀ 3 PM ਲਾਈਵ ਲੈ ਕੇ ਆਉਂਦੇ ਹਾਂ। ਜਿਹੜੇ ਬੱਚੇ ਘਰ ਬੈਠ ਕੇ ਪੜ੍ਹਨਾ ਚਾਹੁੰਦੇ ਆ ਫੀਸਾਂ ਸੈਂਟਰਾਂ ਦੀਆਂ ਪੇ ਨਹੀਂ ਕਰ ਸਕਦੇ ਗੇ, ਸੋ ਫਰੀ ਆਫ ਕੋਸਟ 3 ਵਜੇ ਤੁਹਾਡੇ ਵਾਸਤੇ ਲਾਈਵ ਲੈ ਕੇ ਆਉਂਦੇ ਹਾਂ, ਤੁਸੀਂ ਅਟੈਂਡ ਕਰ ਸਕਦੇ ਹੋ ਤੇ ਘਰ ਬੈਠ ਕੇ ਡਿਜ਼ਾਇਰ ਸਕੋਰ ਲੈ ਸਕਦੇ ਹੋ। ਤੇ ਜਿਹੜੇ ਬੱਚੇ ਆਨਲਾਈਨ ਕਲਾਸਿਸ ਜੁਆਇਨ ਕਰਨਾ ਚਾਹੁੰਦੇ ਆ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਮੈਂਸ਼ਨ ਕੀਤਾ ਹੋਇਆ ਵਾ, ਤੁਸੀਂ ਵਟਸਐਪ ਤੇ ਮੈਸੇਜ ਕਾਲ ਕਰਕੇ ਆਨਲਾਈਨ ਕਲਾਸਿਸ ਨੂੰ ਜੁਆਇਨ ਕਰ ਸਕਦੇ ਹੋ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਥੈਂਕ ਯੂ ਸੋ ਮਚ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।